गुड मॉर्निंग दोस्तों, ਅੱਜ ਨਵੇਂ ਦਿਨ ਦੀ ਸ਼ੁਰੂਆਤ ਫਿਰ ਤੋਂ ਹੋ ਚੁੱਕੀ ਹੈ। ਟਾਈਮ ਹੋ ਚੁੱਕਿਆ ਜੀ 7। ਸਾਡਾ ਜਾਣ ਦਾ ਟਾਈਮ ਸੀਗਾ 6:30। ਅਸੀਂ ਹੋ ਗਏ ਹਾਂ ਲੇਟ। ਹੁਣ ਅਸੀਂ ਚੈੱਕ ਆਊਟ ਕਰ ਰਹੇ ਹਾਂ। ਕਰਨ ਮੱਕੜ ਜੀ ਤੇ ਅੰਸ਼ੁਲ ਜੀ ਭੁਗਤਾਨ ਕਰ ਰਹੇ ਨੇ। 8,15,540. Oh, this one you're there. Yes. Okay, coffee shop. Yes. When it is same time. ਟੋਟਲ ਬਿੱਲ ਆਇਆ ਜੀ ਸਾਡਾ 42 ਲੱਖ ਰੁਪਏ, 42 lakhs, ਜਿਹੜਾ ਕਿ ਅਸੀਂ ਫੂਡ ਦਾ ਬਿੱਲ ਦੇ ਰਹੇ ਹਾਂ। ਇੱਥੇ ਡਿਨਰ ਕੀਤਾ ਸੀਗਾ। ਤੇ ਸਾਡੇ ਡਰਾਈਵਰ ਸਾਹਿਬ ਪੁੱਤਰਾ ਜੀ ਆ ਗਏ ਨੇ। ਮੇਰੀ ਸਾਡੀ ਕਾਰ। ਸੋ ਤੁਹਾਨੂੰ ਰਸਤੇ ਦੇ ਵਿੱਚ ਦੱਸਦੇ ਹਾਂ ਜੀ ਅੱਜ ਅਸੀਂ ਕਿੱਥੇ ਜਾ ਰਹੇ ਹਾਂ। ਬ੍ਰੇਕਫਾਸਟ ਅਸੀਂ ਅੱਜ ਨਾਲ ਹੀ ਲੈ ਲਿਆ। ਹੋਟਲ ਚੋਂ ਨਿਕਲ ਗਏ ਹਾਂ ਜੀ ਅਸੀਂ। ਹੁਣ ਜਾ ਰਹੇ ਹਾਂ ਅਸੀਂ ਨੂਸਾ ਪੈਨੀਦਾ ਆਈਲੈਂਡ, ਜੋ ਕਿ ਸਾਨੂੰ ਫਾਸਟ ਬੋਟ ਤੇ ਲੈ ਕੇ ਜਾਣਗੇ। ਹਾਂਜੀ ਅੰਸ਼ੁਲ ਜੀ। ਹਾਂਜੀ, ਦੇਖੋ ਜੀ ਹੁਣ ਸਵੇਰੇ ਨਿਕਲੇ ਆ। ਦੇਖੋ ਕੀ ਮਾਹੌਲ ਬਣਦਾ ਹੈ, ਕੀ ਸ਼ੋਲ ਬਣਦਾ ਹੈ। ਸ਼ੋਲ ਬਣ ਇਹਨਾਂ ਨੇ ਕਿਹਾ ਜੀ 6:30 ਜਾਣ ਨੂੰ, ਤੇ ਮਹਿੰਦਰ ਜੀ 7 ਵਜੇ ਉੱਠੇ ਨੇ। 7 ਵਜੇ ਮੈਂ ਆ ਗਿਆ ਸੀ ਵੀਰੇ, ਤਿਆਰ ਹੋ ਉਹ ਤੈਨੂੰ ਧੱਕੇ ਨਾਲ ਦਿਖਾਇਆ। ਬਾਕੀ ਰਹੀ ਗੱਲ ਅੱਗੇ, ਬੜਾ ਅੱਛਾ ਲੋਕੇਸ਼ਨ ਹੈ ਜਿੱਥੇ ਅਸੀਂ ਜਾ ਰਹੇ ਹਾਂ। 5-5:30 ਵਜੇ ਤੱਕ ਉੱਥੇ ਹੀ ਅਸੀਂ ਰਵਾਂਗੇ। ਤੇ ਸ਼ਾਮ ਨੂੰ ਅੱਜ ਸਾਡਾ ਹੋਟਲ ਫਿਰ ਤੋਂ ਚੇਂਜ ਹੈ। ਅਸੀਂ ਅੱਜ ਵਿਲਾ ਕਰਾਇਆ ਬੜਾ ਥਾ ਉਬੁਤ ਆਈਲੈਂਡ ਤੇ। ਅੱਜ ਆਈਲੈਂਡ ਚੇਂਜ ਹੋਏਗਾ। ਸੋ ਦੇਖਦੇ ਹਾਂ ਕੀ ਮਾਹੌਲ ਹੈ। ਹਾਂਜੀ ਕਰਨੇਰੀਆ, ਸਰਲੀਨੀਆ, ਸੁਮੇਰੀਆ। ਹੁਣ ਅਸੀਂ ਆਏ ਹਾਂ ਜੀ ਪੋਰਟ ਤੇ। ਹੁਣ ਸਾਨੂੰ ਇਹ ਲੈ ਕੇ ਜਾਣਗੇ ਕਰੂਜ਼ ਤੇ। ਇਹ ਸਾਡੀ VIP ਐਂਟਰੀ ਦਾ ਟੈਗ ਹੈ। ਫਾਸਟ ਕਰੂਜ਼ ਤੇ ਸਾਨੂੰ ਹੁਣ ਲੈ ਕੇ ਜਾਣਗੇ ਨੂਸਾ ਪੈਨੀਦਾ ਆਈਲੈਂਡ। Full. Let's go. ਬਹਿ ਗਏ PRTC ਦੀ ਲਾਰੀ। ਲੋ ਜੀ ਪਹੁੰਚ ਗਏ ਆ ਜੀ ਆਈਲੈਂਡ ਤੇ। शो उल्टा ओके। भाई जी लाइव होए ने फेसबुक ते। थोड़ा जिहा महंगा गोआ आ गया जी। नारियल दे पेड़ वेख के तुसी अंदाजा ला सकते हो।
If you want looking for food, get costly. I told Beach name? Crystal by Beach. Crystal by Beach. Yes. ਕਿੱਥੇ ਜਾਣਾ ਤੂੰ? ਉਹ ਕਿੱਥੇ ਜਾਣਾ? ਹੈਲੋ ਮੈਂ ਤਾਂ ਕਰਨੀ ਨਹੀਂ ਕਰ ਰਿਹਾ, ਤੂੰ ਕਰਨੀ ਭਾਬੀ? ਪਰ ਇਸ ਵਾਰੀ ਤੁਹਾਨੂੰ ਅਸੀਂ ਡਰੋਨ ਸ਼ਾਟ ਦਿਖਾ ਨਹੀਂ ਸਕਦੇ ਕਿਉਂਕਿ ਇਹ ਪ੍ਰਾਈਵੇਟ ਤੇ ਭਾਈ ਸਾਹਿਬ ਦਾ ਹੈ। ਹਾਂ ਵੱਡਾ ਛਲਾਰੂ ਬਣਿਆ ਹੋਵੇ। Gapul, gapul, gapulta. Say song again. Ceria, bulu kanjena, bulu kaya. ਇਹ ਹੈ ਇੰਡੋਨੇਸ਼ੀਆ ਜੱਟ। Indonesian jat. Anchulia? Yesterday were Indian people die here. ਸਹੀ ਫੋਟੋ ਖਿਚਾ ਰਿਹਾ ਸੀ ਭਰਾਵਾ, ਥੱਲੇ ਵੱਜਾ। ਕਦੋਂ? ਓਏ ਝੂਠ ਮਾਰਦੇ ਐਵੇਂ ਯਾਰ। ਉਹ ਮੈਨੂੰ ਉਹਨਾਂ ਦਾ ਲਾਸ਼ ਵਿਖਾਓ ਕਿੱਥੇ ਹੈ। ਕਿਉਂ ਹੀ ਮਾਰਨਗੇ ਉਹਨੂੰ? ਯਾਰ ਇਹ ਕੀ ਕੋਈ ਝੂਠ ਮਾਰਨ ਨੂੰ ਦਿੰਦੀ ਤੇ ਮੈਨੂੰ। ਹੋਰ ਡਰਾਉਂਦੇ ਨੇ। ਤੂੰ ਨਿਊਜ਼ ਪੜ੍ਹ ਲਈ। Angel ਐਂਜਲ Bilabong. ਬਿਲਾਬੋਂਗ। Angel Bilabong. ਬਿਲਾਬੋਂਗ। Yeah, Angel Bilabong. ਬੋਂਗ ਬੋਂਗ। Bong bong. ਆਫ ਰੋਡਿੰਗ ਫੁੱਲੀ ਆਫ ਰੋਡਿੰਗ। Here is ਕੁੱਤਾ ਕੰਮ। ਕਦੇ ਉੱਪਰ ਚੜ੍ਹੀ ਕਦੇ ਥੱਲੇ ਆਈ। ਬਾਬੂ ਭਈਆ ਆ ਦੇਖੋ ਆ ਵੇਖ ਹਾਏ ਕੋਈ ਐਨੀਮਲ ਤਾਂ ਹੈਗਾ। ਡੋਲਫਿਨ ਹੀ ਹੈ, ਡੋਲਫਿਨ ਹੀ ਹੈ, ਉਹ ਹਾਂ ਆਈ ਕਾਰ ਮਾੜੀ ਉਹ ਵੇਖ ਡੋਲਫਿਨ ਹੀ ਹੈ। ਅਸੀਂ ਬ੍ਰੋਕਨ ਬੀਚ ਦੇ ਨੈਕਸਟ ਟਾਈਮ ਉੱਪਰ ਆ। ਡੋਲਫਿਨ ਤਾਂ ਨਹੀਂ ਹੈ ਯਾ ਸੀ ਉਹ ਡੋਲਫਿਨ ਨਹੀਂ ਗਈ। ਹਾਂ ਕੋਈ ਹੋਰ ਹੈ, ਪੱਕਾ ਨਹੀਂ ਹੈ, ਬਟ ਕੋਈ ਐਨੀਮਲ ਡੋਲਫਿਨ ਇੱਕ ਜਗ੍ਹਾ ਤੇ ਇੰਨੀ ਤੇ ਰੁਕਦੀ ਨਹੀਂ। ਉਹ ਹੋ ਗਿਆ ਨਾ, ਉਹ ਸੀਲ ਵੀ ਹੁੰਦੀ ਨਾ ਕਰਨਾ। You sit, you pay. You up, you pay. You up, you pay. ਆ ਵੇਖੋ ਨਜ਼ਾਰੇ। ਨਾਮ ਪੁੱਛੀ ਨਾਮ ਉਹਨੂੰ ਨਾਮ ਪੁੱਛਿਆ ਕੀ ਜਗ੍ਹਾ ਆ। ਇਹ ਕਲਿੰਗਿੰਗ ਬੀਚ ਹੈਗਾ ਜੀ, ਕਲਿੰਗਿੰਗ ਬੀਚ। क्लिंकिंग क्लिंकिंग। ये देखो प्रभु जी दोनों आइसक्रीम हमारी खोज के ले गए हैं। उन्होंने तो नहीं खोई, हमने खुद ही दिया बेचारों। हेलो, बहुत सोहनी जगह है। यात्रीगण कृपया ध्यान दें, दात एनिस अपनी निर्धारित स्थान तक पर पहुंच गई है और व्लॉगर जी सो रहे ने। उठ जाओ।
गुड इवनिंग बाली। अगला हाँ जी सर, कितने चलना बोलो। ਹੁਣ ਜਾਵਾਂਗੇ ਜੀ ਫਿਲਹਾਲ ਪੁੱਤਰਾ ਨਾਲ ਹੋਟਲ 'ਚ। ਰਾਮੇਸ਼ਵਰ ਪੁੱਤਰਾ ਹਾਂ, ਉਸ ਤੋਂ ਬਾਅਦ ਆਪਾਂ ਸੋਚ ਰਹੇ ਹਾਂ ਮੈਂ ਵੀ ਆਪਾਂ ਸਕੂਟਰੀਆਂ ਲੈ ਲਈਏ ਬੈਟਰੀਆਂ, ਤੇ ਸ਼ਾਮ ਨੂੰ ਆਪਾਂ ਉਪਰ ਦੀ ਗੇੜੀ ਮਾਰੀਏ। ਠੀਕ ਹੈ, ਸ਼ਾਮ ਨੂੰ ਵੀ ਬਰਲਾਓ ਫਿਰ ਨਾਲ ਹੁਣੇ ਨਹੀਂ ਯਾਰ, ਐਡਾ ਨਹੀਂ ਕਮਲ ਵੱਜਦਾਗਾ। ਬਾਬੂ ਇਹ ਰੂਮ 'ਚ ਪਹੁੰਚਦੇ ਆ ਕਰ ਅੱਧਾ ਪੌਣਾ पोर्ट अराइवल। व्हाट्स आवर मॉर्निंग प्लान पुत्र अंशुल जी, मॉर्निंग यू हैव स्विंग। तो गाइस ਹੁਣ ਅਸੀਂ ਡਿਨਰ ਕਰਨ ਤੋਂ ਬਾਅਦ ਹੋਟਲ ਚੈੱਕ ਇਨ ਕਰ ਰਹੇ ਹਾਂ ਜੀ। ਟਾਈਮ ਹੋ ਗਿਆ ਰਾਤ ਦੇ 9:30, ਬਹੁਤ ਲੇਟ ਹੋ ਗਏ ਆ। ਵਿਖਾਣੇ ਆ ਤੁਹਾਨੂੰ ਹੋਟਲ ਕਿਹੋ ਜਿਹਾ। ਚੈੱਕ ਇਨ ਅਸੀਂ ਕਰ ਲਿਆ ਜੀ। ਚੈੱਕ ਇਨ ਕਰ ਲਿਆ। ਹੁਣ ਰੂਮ 'ਚ ਛੱਡਣ ਵਾਸਤੇ ਸਾਨੂੰ ਜਾ ਰਹੀ ਹੈ ਅੰਸ਼ੁਲ ਜੀ ਦੀ ਫੇਵਰੇਟ ਕਾਰ, ਬੱਗੀ ਗੋਲਫ ਕਾਰ। ਅੰਸ਼ੁਲ ਜੀ ਖੁਦ ਡਰਾਈਵ ਕਰਨਗੇ, ਕੋਚ ਸਾਹਿਬ ਆਪ ਮੂਰੇ ਹੋਣਗੇ। ਹੋਟਲ ਤਾਂ ਅੱਛਾ ਹੈ ਜੀ ਬਹੁਤ ਜ਼ਿਆਦਾ, ਬਟ ਅਸੀਂ ਤੁਹਾਨੂੰ ਹੁਣ ਸਵੇਰੇ ਦਿਖਾ ਸਕਦੇ ਹਾਂ। ਫਿਲਹਾਲ ਅਸੀਂ ਹਨੇਰੇ ਦੇ ਵਿੱਚ ਕੁਝ ਦਿਖਾ ਨਹੀਂ ਸਕਦੇ। ਥੈਂਕ ਯੂ ਮੈਮ। This is a welcome drink. Yum yum in my tum tum. ਟਮ ਟਮ ਸਵੇਰ ਦੀ ਯਮ ਯਮ ਵਿਚ ਜੂਸ ਇਜ਼ ਦਿਸ? oranges. ਪਾਈਨ ਜੂਸ? Orange. ऑरेंज, ओके, पी सकते हो। थैंक यू मैम। चीयर्स। चीयर्स। एरिया आई विल व्लॉग एरिया। के बैटरी वाली तो डीजल वाली लगती। We are going to our hotel room. It's not a room, Anshul. It's a villa. It's a villa, private pool villa. Long drive in the villa. Just consider, yeah. Okay. 30. 302, 34 इधर ही है। 3 and 4. This 302. That 203. So all the person Yeah. come to 303 first because this room is in 5. So I will explain in one room for Okay, okay, no problem. This is my room. This is the private pool. हैं? मतलब ये आपके रूम ਦਾ ਹੀ और थोड़ी आ सकता। Say thank you. Thanks. Thank you, Manu, for this amazing room, guys. You just gotta love. So I explain about the room first. This room same like 302 and 301, yeah? Okay. 304. 304. Yeah. Okay. 10 nights. Okay, ma'am. At the bottom. And this one is the balcony. ओ वाह जी वाह। Cupboard. We have 2 slipper and the safety box here. Yes, safety goes must. It's the like plug for the charging, yeah. Okay. Okay. ऐसे लोड ही नहीं की यार। चलो, Yeah. ठीक है, बढ़िया। चार्ज दे दिया।
This one is the bathroom area for every day. We set up the drinking water in the bathroom. Okay. Drinking water in the bathroom? Yeah, we set up in the bathroom. Just show us. Extend करा लो एक दिन और extend करा लो Extend ਕਰਾ ਲਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਕੱਲ ਵਾਲੇ ਜਿਹੜੇ ਆਪਣੇ ਸਿਟੀ ਟੂਰ ਹੈ ਜਾਂ ਕੁਝ ਵੀ ਹੈ ਮੈਂ ਸਾਰਾ ਕੈਨਸਲ ਕਰਤਾ ਮੈਂ ਰੂਮ 'ਚ ਹੀ ਰਹਿਣਾ ਹੈ नहीं बाथरूम में पानी रखने लगी हुआ है ਪਾਣੀ ਨਹੀਂ ਰੱਖਿਆ ਯਾਰ ਪਿਆਸ ਲੱਗ ਜਾਂਦੀ ਹੈ ਤੂੰ ਉਹਦੇ ਨਾਲ ਅੱਛਾ ਪਾਣੀ ਦੀ ਬੋਤਲਾਂ ਅੱਛਾ खुलते हैं almost हर So in the under the anti-microbial we have ਮਿੰਨੀ ਬਾਰ ਥੈਂਕ ਯੂ ਮੈਮ if you need something like you need pick up, call 0, yeah? Zero. Section. ਐਂਡ ਇਨ ਰੂਮ ਡਾਈਨਿੰਗ 704 for dress down. 70 ਆ ਮੇਰੇ ਕੋਲ ਆ ਗਿਆ ਨੰਬਰ ਯਾਰ ਸੈਂਡ ਇਨ ਹਣੀ ਵੇਟ So that's all. I'll show you the room. Yeah. Don't forget the ਮੈਂ ਤਾਂ ਡਰ ਗਈ land control is beside your bed. ਓਕੇ Get on my head. Get on my head.